सेहत विभाग विच किस तरह बह रही है एक बदलाव की नुहार, इस दी मिसाल बनिया सिविल हस्पताल जलालाबाद। किस तरह लोगों का सेहत सेवाओं के प्रति वध रहा है भरोसा ते विश्वास, आओ तुहानू मिलाउंदे हाँ इत्थों दे डॉक्टर्स दे नाल, अपने तजर्बे साडे नाल कर रहे हैं सांझे। सिविल हस्पताल जलालाबाद दे SMO इंचार्ज डॉक्टर सुमन। डॉक्टर सुमन, सेहत संवाद जिहड़ा प्रोग्राम है उस विच तुहाडा स्वागत है। डॉक्टर सुमन, जिस तरह जलालाबाद का एरिया है, इत्थे तुसी एज ए SMO अपनियां सेवाएं दे रहे हो, तुहानू की लगता है पिछले 3 महीनों जे आपां देखिए तो 3 महीनों किस तरह का तुसी बदलाव महसूस कर रहे हो अपनियां सेहत सेवाएं दे विच, जिवें अपने फैक्ट्स होंदे आ, कुछ चीज़ां अपने सामने होंदियां, तो की कहना चाहोगे इस बारे? देखो, पिछले 3 महीनों से साड़ी जिहड़ी OPD है वह काफ़ी इंप्रूव हुई है। पिछले 3 महीनों से असी OPD अराउंड 15,000 के अराउंड असी पेशेंट्स देखे ने जी, तो IPD साड़ी 750 रही है जी, तो OT ऑपरेशन थिएटर से जो केसिज हुए ने वो 171 के अराउंड हुए ने जी, और जो डिलीवरीज ने 75 डिलीवरीज हुई ने, 40 के अराउंड सीज एरिया हुई। मतलब ये जो फैक्ट्स है ये अपने आप एक सफलता की मुंह बोल की तस्वीर है। तो जिहड़े ये तुसीं ऑपरेशन करते हो या जिहड़े अपने कोल पेशेंट आते हैं OPD, इन्हां नूं जिहड़ी मेडिसिन है या टेस्ट होंदे है वो किस तरह मतलब सरकार इन्हां नूं प्रोवाइड करा रही है? जो ऑपरेशन थिएटर जो असीं ऑपरेशन कर रहे हैं, कुछ पेशेंट्स दे तां आयुष्मान कार्ड चल रहे हैं। ठीक है, बिल्कुल हाँ। ते उन्हां दे अंदर ही उन्हां दी मेडिसिन ते एनेस्थीसिया दी पेमेंट जी, बिल्कुल। बाकी जो प्रेगनेंट लेडीज ने, सिजेरियन चल रहे ने, उन्हां नूं सारियां ही सहूलतां फ्री ने। ठीक है, मेडिसिन भी उन्हां नूं बिल्कुल फ्री चल रही है और टेस्ट भी सारे पेशेंट्स दे फ्री हो रहे हैं। मतलब टोटली फ्री है सारा? हाँ जी हाँ। ते जे आपां देखिए इसे चीज़ नूं जे आपां उल्टा के देखिए, जे प्राइवेट सैक्टर च होवे ते पेशेंट ते किन्ना क तुसी माली बोझ समझदे हो भी किन्ना क भार पै जांदा है? देखो, अगर ता सिजेरियन दा ही देख जी जी, ता सिजेरियन दा 20 तो लेके 25,000 तक प्राइवेट खर्चा लेंदे है, लेंदे है इत्थों दे डॉक्टर। ते बारले शहरा च तो होर भी ज्यादा है, ते अपने कोले बिल्कुल फ्री चल रहा है। बिल्कुल फ्री चल रहा है तुहाडे कोल? जिस तरह पिछले 3 महीने दी आपां जे गल करिए, जिस तरह लोगों का जे तुसीं जिहड़ा नंबर दस्या 15,000 समथिंग OPD का, इस तो एक चीज़ रिफलैक्स हो रही है कि लोगों का जिहड़ा सेहत संस्था है, जिहड़ा सेहत विभाग है, उस ते भरोसा अगे नालों वध्या है। की इस बारे तुहाडा की रिएक्शन है इस बारे? देखो, जिन्नी OPD वध रही है उस तो यही लग रहा है कि लोगों का वाकई ही जिहड़ा भरोसा जिहड़ा है वो वध्या है, वध्या है। मतलब पिछले 3 महीने की गल करिए लोगों का सेहत संस्थावां दे उपर जिहड़े सरकारी सेहत संस्थावां है उन्हां ते भरोसा अगे नालों कितें ज्यादा वध्या। और की रूट काज समझते हो, की कारण की है, पिछले लोगों का जो भरोसा वध्या है की समझते हो इसमें तुम, जी मेडिसिन फ्री है या टेस्टिंग फ्री है या जो सेहत सेवाओं का जो स्तर है वो वध्या है? देखो, मेडिसिन भी फ्री है, इस करके भी मतलब गरीब जनता है जो, बिल्कुल हाँ जी हाँ जी बिल्कुल, टेस्टां दे करके भी है और सेहत सहूलतां भी वध रही हैं। असीं पूरी कोशिश कर रहे हैं कि जो भी सेहत सहूलतां ने, टेस्ट ने, वध तों वध फ्री कराए जाण, वध तों वध सहूलतां लोकां नूं दित्तियां जाण। चलो डॉक्टर सुमन, तुहाडा बहुत बहुत धन्नवाद सेहत समाज दे विच टाइम देण वास्ते। थैंक यू। डॉक्टर इंदू, तुसीं इत्थे कदों तों पोस्टिड हो जलालाबाद च? जलालाबाद च असल साडी, मैं हैगी आ वैसे गुरु गोबिंद सिंह मेडिकल कॉलेज दे विच रेजिडेंसी कर रही हां। अच्छा, उत्थे तुसी रेजिडेंसी जो, ठीक है। साडी रोटेशन ड्यूटीज लगदी है। ओके, रोटेशन चाहते हो तुसी ते? ठीक ठीक। ता सानू लगभग 2.5 years हो गए ने मैनूं ते जलालाबाद आउंदा। ते तुहाडा रोटेशन किस तरह दा हुंदा इत्थे? साडी ड्यूटीज जिवें सारी HOD सारी डिवाइड कर देनी है। ओके, हां उहनां ने ड्यूटीज लगांदे ने, मंडे तों लेके सैटरडे साडी फुल ऑल वीकडेज ओपनिंग हैगी है, कोई विच गैप नहीं हैगा, सिर्फ संडे ऑफ हैगा। मतलब पिछले 3-4 महीने आप गल करिए, तुहानू की लगता है लोगों का जो इत्थे सरकारी जो सिस्टम है अपना,
ਕੀ ਲੱਗਦਾ ਸਿਸਟਮ 'ਤੇ ਭਰੋਸਾ ਵਧਿਆ ਲੋਕਾਂ ਦਾ ਸਿਸਟਮ ਆਪਣਾ ਦਵਾਈਆਂ ਹੈ ਜਾਂ ਆਪਾਂ ਹੋਰ ਹੈ ਲੋਕ ਇੱਥੇ ਆਉਂਦੇ ਹੈ ਟ੍ਰੀਟ ਕਰਦੇ ਹਾਂ ਆਪਾਂ ਤੁਸੀਂ ਕੀ ਕਹਿਣਾ ਚਾਹੋਗੇ ਇਸ ਬਾਰੇ ਬਿਲਕੁਲ ਬਿਲਕੁਲ ਮੈਂ ਤਾਂ ਇਹੀ ਕਹੂੰਗੀ ਕਿ ਜਿਹੜੇ ਆਪਣੇ ਮਤਲਬ ਕਿ ਪ੍ਰਾਈਵੇਟ ਦੇ ਨਾਲੋਂ ਲੋਕ ਜ਼ਿਆਦਾ ਸਰਕਾਰੀ ਆ ਰਹੇ ਨੇ ਬਿਲਕੁਲ ਅਤੇ ਬਿਲਕੁਲ ਜੇ ਮੈਂ ਕਹਾਂ ਜਿਹੜੀ ਵੀ ਦਵਾਈ ਅਸੀਂ ਲਿਖਦੇ ਹਾਂ ਅੰਦਰੋਂ ਮੋਸਟ ਆਫ ਦਾ ਦਵਾਈਆਂ ਮਿਲਦੀਆਂ ਸਾਰੀਆਂ ਫ੍ਰੀ ਮਿਲ ਰਹੀਆਂ ਸਾਰੀਆਂ ਨਾਲੇ ਫ੍ਰੀ ਮਿਲਦੀਆਂ ਮੈਂ ਤਾਂ ਕਹਿੰਦੀ ਜਿਹੜੇ ਸਾਰੇ ਲੋਕ ਆ ਰਹੇ ਨੇ ਇਸੇ ਗੱਲੋਂ ਆ ਰਹੇ ਨੇ ਕਿ ਸਾਡੇ ਤੇ ਟੈਸਟ ਵੀ ਫ੍ਰੀ ਹੋਣਗੇ ਅਤੇ ਦਵਾਈਆਂ ਵੀ ਫ੍ਰੀ ਮਿਲਣਗੀਆਂ ਕੁਛ ਕੁ ਸਾਨੂੰ ਹੈਗੇ ਕਿ ਮੈਡੀਸਿਨ ਥੋੜ੍ਹੀ ਵਾਸਟ ਬ੍ਰਾਂਚ ਹੈਗੀ ਹੈ ਕਿ ਕੁਛ ਦਵਾਈਆਂ ਸਾਨੂੰ ਬਾਹਰੋਂ ਲਿਖਣੀਆਂ ਪੈਂਦੀਆਂ ਨੇ ਜਿਹੜੀਆਂ ਸਰਕਾਰ ਅੰਦਰੋਂ ਨਹੀਂ ਪ੍ਰੋਵਾਈਡ ਕਰਦੀ ਬਿਲਕੁਲ ਹਰ ਦਵਾਈ ਪੋਸੀਬਲ ਨਹੀਂ ਹਰ ਕੋਈ ਚੀਜ਼ ਪ੍ਰੋਵਾਈਡ ਕਰਨਾ ਬਟ ਮੋਸਟਲੀ ਜਿਹੜੇ ਆਪਣੇ ਟੈਸਟ ਨੇ ਅੰਦਰੋਂ ਹੁੰਦੇ ਪਏ ਸਾਰੇ ਹੋ ਰਹੇ ਟੈਸਟ ਵੀ ਹੋ ਰਹੇ ਦਵਾਈ ਨਾਲ ਅੱਛਾ ਤੁਹਾਡੇ ਤੁਸੀਂ ਜਦੋਂ ਇੱਥੇ ਡਿਊਟੀ ਕਰ ਰਹੇ ਹੋ ਤੁਹਾਨੂੰ ਕੀ ਲੱਗਦਾ ਕਿਸ ਤਰ੍ਹਾਂ ਦੇ ਪੇਸ਼ੈਂਟ ਤੁਹਾਡੇ ਕੋਲ ਜ਼ਿਆਦਾ ਆਉਂਦੇ ਇੱਥੇ ਇਸ ਏਰੀਆ ਦੇ ਵਿੱਚ ਜੇ ਆਪਾਂ ਦੇਖੀਏ ਇੱਕ ਮੈਡੀਸਨ ਦੇ ਸਪੈਸ਼ਲਿਸਟ ਹੋ ਤੁਸੀਂ ਔਰ ਮੈਡੀਸਨ ਦਾ ਮੈਂ ਸਮਝਦਾ ਵੀ ਸਾਰੀਆਂ ਹੀ ਤਕਰੀਬਨ ਪੇਸ਼ੈਂਟ ਆ ਜਾਂਦੇ ਸਾਰੀਆਂ ਨੇ ਹਾਰਟ ਤੋਂ ਲੈ ਕੇ ਹਾਰਟ ਦੀ ਛਾਤੀ ਦੀ ਤੇ ਪੇਟ ਦੀ ਜੀ ਤੇ ਤੁਸੀਂ ਕੀ ਸਮਝਦੇ ਹੋ ਇਸ ਤੋਂ ਦੇ ਲੋਕਾਂ ਨੂੰ ਕੀ ਤੁਸੀਂ ਗਾਈਡ ਕਰਨਾ ਚਾਹੋਗੇ ਵੀ ਕਿਸ ਤਰ੍ਹਾਂ ਦਾ ਉਹ ਆਪਣਾ ਲਾਈਫ ਸਟਾਈਲ ਬਣਾ ਜਾਂ ਕਿ ਬਿਹੇਵੀਅਰ ਚੇਂਜ ਲੈਣਾ ਹੋਵੇ ਤਾਂ ਕੀ ਕਹੋਗੇ ਤੁਸੀਂ ਇੱਕ ਤਾਂ ਆਪਾਂ ਕਹਿ ਦਈਏ ਵੀ ਸ਼ੂਗਰ ਬੀਪੀ ਦਾ ਪਰਹੇਜ਼ ਬਿਲਕੁਲ ਵੀ ਨਹੀਂ ਹੈਗਾ ਲੋਕਾਂ ਅੱਛਾ ਇੱਥੇ ਬਿਲਕੁਲ ਨਹੀਂ ਹੈਗਾ ਸ਼ੂਗਰ ਤੇ ਸ਼ੂਗਰ ਤਾਂ ਸਭ ਦੀ 340 380 ਇੰਨੀ ਰਹਿੰਦੀ ਹੈ ਤੇ ਦਵਾਈਆਂ ਨੂੰ ਕੰਪਲਾਈਂਟ ਨਹੀਂ ਰਹਿੰਦੇਗੇ ਮਤਲਬ ਕਿ ਜਿੰਨਾ ਆਪਾਂ ਕਹਿ ਦਿੰਦੇ ਸੁਬਹਾ ਸ਼ਾਮ ਗੋਲੀ ਲੈਣੀ ਹੈ ਇੱਕ ਦਿਨ ਲੈ ਲੈਂਦੇ ਇੱਕ ਦਿਨ ਛੱਡ ਦਿੰਦੇ ਉਹ ਚੀਜ਼ ਹੈਗੀ ਹੈ ਥੋੜੀ ਉਹਨਾਂ ਨੂੰ ਅਸੀਂ ਰੋਜ਼ ਸਮਝਾਉਂਦੇ ਹਾਂ ਜਿਵੇਂ ਓਪਨ ਬੇਸਿਸ ਤੇ ਵੀ ਲਗਾ ਲੈਣੀ ਜ਼ਰੂਰ ਹੈ ਛੱਡਣੀ ਨਹੀਂ ਗੀ ਇਹਨਾਂ ਨੂੰ ਸਿਰਫ ਐਂ ਹੁੰਦਾ ਵੀ ਟੈਸਟ ਕਰਾ ਲਈ ਅਸੀਂ ਟੈਸਟ ਜੇ ਕੁਛ ਆ ਗਿਆ ਤਾਂ ਕਰ ਲੈਂਦੇ ਹਾਂ ਨਾ ਹਰ ਚੀਜ਼ ਟੈਸਟ ਅੱਜ ਬਿਲਕੁਲ ਨਹੀਂ ਆਉਂਦੀ ਬਿਲਕੁਲ ਸਹੀ ਸ਼ੂਗਰ ਤੇ ਬੀਪੀ ਤਾਂ ਆਪਾਂ ਹੀ ਚੈੱਕ ਕਰਦੇ ਹਾਂ ਬਿਲਕੁਲ ਬਿਲਕੁਲ ਤੇ ਉਹ ਥੋੜਾ ਜਿਹਾ ਹੈਗਾ ਇਹਨਾਂ ਨੂੰ ਅਸੀਂ ਗਾਈਡ ਕਰਦੇ ਹਾਂ ਵੀ ਹਾਂ ਤੁਸੀਂ ਸ਼ੂਗਰ ਬੀਪੀ ਦੀਆਂ ਗੋਲੀਆਂ ਸਹੀ ਤਰ੍ਹਾਂ ਲਓ ਤੁਸੀਂ ਹਨਾ ਤੇ ਮੇਨ ਹੈਗੀ ਹੈ ਕਿ ਹਾਰਟ ਦੀ ਜਿਹੜੀ ਇਹ ਸਾਹ ਦੀ ਦਿੱਕਤ ਜਿਹੜੀ ਹੁੰਦੀ ਹੈ ਨਾ ਇਹਨੂੰ ਬਹੁਤ ਜ਼ਿਆਦਾ ਇਗਨੋਰ ਕਰਦੇ ਨੇ ਥੋੜੀ ਖਾਂਸੀ ਤੇ ਰੁੱਤ ਦੇ ਹਿਸਾਬ ਨਾਲ ਕਹਿ ਦਿੰਦੇ ਵੀ ਸਾਹ ਚੜਦਾ ਮਤਲਬ ਪਰ ਉਹ ਨਿਕਲਦੀ ਆਪਣੀ ਹਾਰਟ ਦੀ ਬਿਮਾਰੀ ਹੈਗੀ ਹੈ ਉਹਨੂੰ ਥੋੜਾ ਇਗਨੋਰ ਕਰਦੇ ਨੇ ਲੋਕੀ ਮਤਲਬ ਤੁਹਾਡਾ ਕਹਿਣ ਦਾ ਮਤਲਬ ਹੈ ਜੇ ਖਾਂਸੀ ਜਾਂ ਜੇ ਸਾਹ ਦੀ ਹੋ ਰਿਹਾ ਉਸਨੂੰ ਬਿਲਕੁਲ ਹੀ ਇਗਨੋਰ ਕਰ ਰਹੇ ਆ ਤੇ ਧਿਆਨ ਨਹੀਂ ਦੇ ਰਿਹਾ ਉਸੇ ਆਂਦੇ ਜ਼ਰੂਰ ਨੇਗੇ ਬਸ ਇੱਕ ਮਤਲਬ ਕਿ ਕਹਿ ਲਓ ਕਿ ਬਿਮਾਰ ਠੰਡ ਦੀ ਦਵਾਈ ਲੈ ਕੇ ਚਲੇ ਜਾਂਦੇ ਨੇ ਜਿਵੇਂ ਪੀਸੀਐਮ ਲੈ ਲਈ ਪੈਰਾਸੀਟਾਮੋਲ ਲੈ ਕੇ ਜਾਂ ਸਿਰਪ ਲੈ ਕੇ ਚਲੇ ਜਾਂਦੇ ਨੇ ਈਸੀਜੀ ਵਗੈਰਾ ਜਿੱਥੇ ਆਪਾਂ ਨੂੰ ਈਸੀਜੀ ਛਾਤੀ ਦਰਦ ਹੈਗਾ ਈਸੀਜੀ ਕਰਾਉਣ ਦੀ ਲੋੜ ਹੈ ਜੇ ਸਾਹ ਵੱਧਦਾ ਪਿਆ 6-7 ਮਹੀਨਿਆਂ ਤੋਂ ਹੈਗਾ ਟੀਬੀ ਹੋ ਸਕਦਾ ਹੈ ਜਾਂ ਫਿਰ ਹਾਰਟ ਦੀ ਦਿੱਕਤ ਹੋ ਸਕਦੀ ਹੈ ਜਾਂ ਫਿਰ ਲੋਕਾਂ ਨੂੰ ਦਮਾ ਹੁੰਦਾ ਉਹਨਾਂ ਬੱਚੀ ਮੇਰੇ ਕੋਲ ਆਈ ਦਮੇ ਦੀ ਸ਼ਿਕਾਇਤ ਸੀ ਉਹਨੂੰ ਬਚਪਨ ਤੋਂ ਸੀ ਪਰ ਕੋਈ ਦਵਾਈ ਨਹੀਂ ਲੈ ਰਹੀ ਅਚਾਨਕ ਤਾਂ ਕੋਈ ਦਵਾਈ ਨਹੀਂ ਸੀ ਇੱਕ ਚੀਜ਼ ਹੋਰ ਹੈ ਜਿਹੜੀ ਇਹਨਾਂ ਦੇ ਪਿੱਛੇ ਰੂਟ ਕਾਜ਼ ਕੀ ਹੈ ਕੀ ਤੁਸੀਂ ਇਸ ਨੂੰ ਸਮਝਦੇ ਹੋ ਜਿਵੇਂ ਜਰਦਾ ਹੈ ਬੀੜੀ ਹੈ ਸਿਗਰਟ ਹੈ ਜਾਂ ਇਸ ਤਰ੍ਹਾਂ ਦਾ ਕੋਈ ਕਾਜ਼ ਤੁਹਾਨੂੰ ਲੱਗਦਾ ਹੈ ਉਹ ਤਾਂ ਹੈਗਾ ਹੀ ਹੈਗਾ ਆਪਣੇ ਮੇਜਰ ਕਾਜ਼ ਮੇਜਰ ਕਾਜ਼ ਜੇ ਆਪਾਂ ਕਹਿ ਲਈਏ ਨਹੀਂ ਜੇ ਆਪਾਂ ਜਿਵੇਂ ਦਮਾ ਕਰੀਏ ਤਾਂ ਬਚਪਨ ਤੋਂ ਹੀ ਬਚਪਨ ਤੋਂ ਹੀ ਹੈ ਉਹਨਾਂ ਦਾ ਕੋਈ ਕਾਰਨ ਨਹੀਂ ਹੁੰਦਾ ਠੀਕ ਹੈ ਪਰ ਜੇ ਵੱਡੀ ਉਮਰ ਦੇ ਵਿੱਚ ਹੋ ਰਿਹਾ ਕਈ ਜਿਹੜੇ ਬੀੜੀ ਜਰਦਾ ਜ਼ਿਆਦਾ ਲਗਾਉਂਦੇ ਨੇ ਉਹਨਾਂ ਨੂੰ ਬਾਅਦ ਦੀ ਉਮਰ ਦੇ ਵਿੱਚ ਵੀ ਹੋ ਜਾਂਦਾ ਹੁੰਦਾ ਬਾਅਦ ਦੀ ਉਮਰ ਦੇ ਵਿੱਚ ਵੀ ਦਮਾ ਹੋ ਜਾਂਦਾ ਪਰ ਅਸੀਂ ਉਵੇਂ ਟ੍ਰੀਟ ਕਰਦੇ ਹਾਂ ਉਹਨਾਂ ਨੂੰ ਤੁਹਾਡੇ ਕੋਲ ਕਿੰਨੀ ਕੁ ਓਪੀਡੀ ਆ ਜਾਂਦੀ ਹੈ ਡੇਲੀ ਡੇਲੀ 60-70 ਰਹਿੰਦੀ ਹੈ ਕਈ ਵਾਰੀ ਮੈਕਸਿਮਮ ਤਾਂ 80 ਤੱਕ ਗਈ ਹੋਈ ਹੈ ਇਹਦਾ ਮਤਲਬ ਹੈ ਵੀ ਆਪਣੇ ਜੇ ਮੈਂ ਇਹ ਕਹਾਂ ਵੀ ਸਾਡਾ ਸਰਕਾਰੀ ਜੋ ਸਿਹਤ ਦਾ ਨਿਜ਼ਾਮ ਹੈ ਉਸ ਤੇ ਲੋਕਾਂ ਦਾ ਭਰੋਸਾ ਵਧਿਆ ਅੱਗੇ ਨਾਲੋਂ ਬਿਲਕੁਲ ਜੀ ਬਿਲਕੁਲ ਵਧਿਆ ਹੈਗਾ ਇੱਕ ਤਾਂ ਆਪਣਾ ਇੱਕ ਤਾਂ ਆਯੁਸ਼ਮਾਨ ਭਾਰਤ ਸਕੀਮ ਬਿਲਕੁਲ ਬਹੁਤ ਬਿਲਕੁਲ ਆ ਰਹੇ ਨੇ ਤੇ ਸਭ ਦਾ ਇਲਾਜ ਹੋ ਰਿਹਾ ਹੈ ਅਸੀਂ ਖੁਦ ਦੇਖ ਰਹੇ ਹਾਂ ਜੇ ਗੁਰੂ ਗੋਬਿੰਦ ਸਿੰਘ ਦੇ ਵਿੱਚ ਵੀ ਦੇਖ ਰਹੇ ਹਾਂ ਕਿ ਲੋਕਾਂ ਦਾ ਜ਼ਿਆਦਾ ਭਰੋਸਾ ਹੋ ਰਿਹਾ ਲੋਕਾਂ ਕੋਲ ਪੈਸੇ ਆਪਣੇ ਕਹਿ ਲਈਏ ਕਿ ਪੈਸਿਆਂ ਦੀ ਬਹੁਤ ਜ਼ਿਆਦਾ ਕਮੀ ਹੈ ਬਿਲਕੁਲ ਸਹੀ ਗੱਲ ਬਿਲਕੁਲ ਬਿਲਕੁਲ ਸਹੀ ਗੱਲ ਤੁਹਾਡੀ ਜੇ ਉਹਨਾਂ ਦਾ ਇਲਾਜ ਆਪਾਂ ਕਰ ਰਹੇ ਹਾਂ ਆਯੁਸ਼ਮਾਨ ਸਕੀਮ ਦੇ ਅੰਡਰ ਕਰ ਰਹੇ ਹਾਂ ਫ੍ਰੀ ਕਰਾ ਕੇ ਫਾਈਲਾਂ ਕਰ ਰਹੇ ਹਾਂ ਤਾਂ ਅੱਛਾ ਲੱਗਦਾ ਜਦੋਂ ਮਰੀਜ਼ ਇੱਕ ਖੁਸ਼ ਹੋ ਕੇ ਸਹੀ ਹੋ ਕੇ ਜਾਂਦਾ ਓਕੇ ਥੈਂਕ ਯੂ ਡਾਕਟਰ ਗੁਪਤਾ ਵਿਸ਼ ਯੂ ਆਲ ਦਾ ਬੈਸਟ ਡਾਕਟਰ ਅੰਕੁਰ ਤੁਸੀਂ ਇੱਥੇ ਜਲਾਲਾਬਾਦ ਵਿੱਚ ਪਿਛਲੇ ਕਾਫੀ ਟਾਈਮ ਤੋਂ ਹੀ ਹੋ ਇੱਕ ਬਹੁਤ ਅੱਛੇ ਸਰਜਨ ਹੋ ਤੁਸੀਂ ਕੀ ਦੇਖਦੇ ਹੋ ਪਿਛਲੇ 3-4 ਮਹੀਨਿਆਂ ਦੀ ਆਪਾਂ ਜੇ ਗੱਲ ਕਰਦੀਏ ਜ਼ਿਆਦਾ ਮੈਂ ਪਿੱਛੇ ਨਹੀਂ ਜਾਣਾ ਚਾਹੁੰਦਾ 3-4 ਮਹੀਨਿਆਂ ਵਿੱਚ ਤੁਹਾਨੂੰ ਕੀ ਲੱਗਦਾ ਵੀ ਆਪਣਾ ਸਿਹਤ ਸੇਵਾਵਾਂ ਦਾ ਅਵਾਵਾਂ ਦੇ ਵਿੱਚ ਕਿਸ ਤਰ੍ਹਾਂ ਆਪਾਂ ਅੱਗੇ ਵਧੇ ਹਾਂ ਔਰ ਕੀ ਤੁਹਾਨੂੰ ਬਦਲਾਵ ਲੱਗ ਰਿਹਾ ਹੈ ਸਿਹਤ ਸੇਵਾਵਾਂ 'ਚ ਲੋਕਾਂ ਦੇ ਬਿਹੇਵੀਅਰ ਵਿੱਚ ਜੋ ਆਪਾਂ ਦੇ ਰਹੇ ਹਾਂ ਕੀ ਕਹਿਣਾ ਚਾਹੋਗੇ ਸਾਡੇ ਜਿਹੜਾ ਸਟਾਫ ਹੈ ਡਾਕਟਰ ਨੇ ਸਾਰੇ ਬੜੇ ਤਨਦੇਹੀ ਨਾਲ ਕੰਮ ਕਰ ਰਹੇ ਜੀ ਉਹ ਅਸੀਂ ਦੇਖ ਹੀ ਰਹੇ ਹਾਂ ਪਿਛਲੇ 2 ਸਾਲ ਪੈਂਡੈਮਿਕ ਦੇ ਦੌਰਾਨ ਬਿਲਕੁਲ ਬਿਲਕੁਲ ਬਹੁਤ ਅੱਛਾ ਕੰਮ ਕੀਤਾ ਹੈ ਉਹਦੇ ਵਿੱਚ ਲੋਕਾਂ ਦੀ ਵੀ ਸਪੋਰਟ ਬਹੁਤ ਰਹੀ ਹੈ ਲੋਕਾਂ ਨੇ ਪੂਰਾ ਵਿਸ਼ਵਾਸ ਨਾਲ ਸਾਡਾ ਨਾਲ ਸਾਥ ਦਿੱਤਾ ਹੈ ਸਾਡਾ ਕਹਿਣਾ ਮੰਨਿਆ ਜੀ ਤੇ ਅਸੀਂ ਕਾਫੀ ਹੱਦ ਤੱਕ ਕਾਮਯਾਬ ਰਹੇ ਹਾਂ ਬਿਲਕੁਲ ਬਿਲਕੁਲ ਕੋਵਿਡ ਨੂੰ ਆਪਣੇ ਜ਼ਿਲ੍ਹੇ ਤੋਂ ਦੂਰ ਰੱਖ ਸਕੀਏ ਬਿਲਕੁਲ ਜੀ ਕੋਵਿਡ ਤੋਂ ਹੁਣ ਤੇ ਅਸੀਂ ਕੋਵਿਡ ਤੋਂ ਬਾਹਰ ਆ ਗਏ ਹੁਣ ਮੈਂ ਆਪਣੇ ਅਗਰ ਡਿਪਾਰਟਮੈਂਟ ਦੀ ਗੱਲ ਕਰਾਂ ਉਹਨਾਂ ਨੇ ਐਵਰੇਜ ਮੇਰੇ ਕੋਲ ਇੱਥੇ ਜਿਹੜੇ ਸੇਵਾਵਾਂ ਜਿਹੜੀਆਂ ਲੋਕਾਂ ਨੂੰ ਪਹਿਲਾਂ ਫਰੀਦਕੋਟ ਜਾਣਾ ਪੈਂਦਾ ਸੀ ਜੀ ਆਪਰੇਸ਼ਨ ਵਾਸਤੇ ਜਿਵੇਂ ਪਿੱਤੇ ਦੇ ਆਪਰੇਸ਼ਨ ਹੋ ਗਏ ਠੀਕ
ਦੇਖੋ ਹਫਤੇ ਦੇ ਵਿੱਚ ਇਦਾਂ ਦੇ ਮੈਂ ਨਹੀਂ ਨਹੀਂ ਔਨ ਐਨ ਐਵਰੇਜ ਜਿਵੇਂ ਇੱਕ ਹੋ ਗਈ ਦੋ ਹੋ ਗਈ ਇੱਕ ਕਮੀ ਕੀ ਸਾਡੇ ਕੋਲ ਆ ਰਹੀ ਹੈ ਕਿ ਐਨੈਸਥੈਟਿਕਸ ਨਹੀਂ ਹੈਗਾ ਬਿਲਕੁਲ ਸਹੀ ਗੱਲ ਤੁਹਾਡੀ ਚੁੱਕਦੀ ਹੈ ਬਿਲਕੁਲ ਮੈਂ ਸਮਝਦਾ ਤੁਹਾਡੀ ਜਿਹੜੀ ਬਹੁਤ ਵੱਡੀ ਜ਼ਰੂਰਤ ਹੈ ਜੀ ਉਹ ਸਾਡੇ ਕੋਲ ਹਫਤੇ ਸਿਰਫ ਇੱਕ ਦਿਨ ਆਉਂਦੇ ਨੇ ਅੱਛਾ ਉਹਦੇ ਕਰਕੇ ਥੋੜੀ ਦਿੱਕਤ ਸਾਨੂੰ ਵੀ ਮਹਿਸੂਸ ਕਰਨੀ ਪੈਂਦੀ ਹੈ ਲੋਕਾਂ ਨੂੰ ਮਨਾ ਕਰਨਾ ਸਾਨੂੰ ਵੀ ਪੈਣਾ ਬਿਲਕੁਲ ਬਿਲਕੁਲ ਉਹ ਫੈਸਿਲਿਟੀ ਅਸੀਂ ਦੇ ਸਕਦੇ ਹਾਂ ਬਟ ਬਿਕੋਜ਼ ਆਫ ਜਸਟ ਵਨ ਇਸ਼ੂ ਉਹ ਅਸੀਂ ਡੇਲੀ ਬੇਸਿਸ ਤੇ ਕਹਿ ਲਓ ਜਾਂ ਹਫਤੇ 'ਚ ਤਿੰਨ ਜਾਂ ਚਾਰ ਦਿਨ ਆਪਰੇਟ ਨਹੀਂ ਕਰ ਪਾਉਂਦੇ ਐਵਰੇਜ ਮੇਰੇ ਕੇਸ ਜਿਹੜੇ ਜਨਰਲ ਸਰਜਰੀ ਦੇ ਹੁੰਦੇ ਨੇ ਜੀ ਉਹ ਦੋ ਜਾਂ ਤਿੰਨ ਕੇਸ ਹੁੰਦੇ ਨੇ ਐਵਰੇਜ ਹਫਤੇ 'ਚ ਕੋਸ਼ਿਸ਼ ਕਰੀ ਦੀ ਹੈ ਕਿ ਪ੍ਰਾਈਵੇਟ ਵੀ ਅਸੀਂ ਐਨੈਸਥੈਟਿਸਟ ਬੁਲਾ ਕੇ ਕਰ ਲਈਏ ਮਰੀਜ਼ ਨੂੰ ਜਿਹੜੀ ਸਹੂਲਤ ਹੈ ਇਮੀਡੀਏਟ ਦਿੱਤੀ ਜਾਵੇ ਬਟ ਐਟ ਟਾਈਮਸ ਉਹ ਦਿੱਕਤ ਸਾਡੇ ਜਿਹੜੀ ਹੈ ਇੱਕ ਉਹ ਇਸ਼ੂ ਹੈਗਾ ਇਸ਼ੂ ਫਿਰ ਇੱਕ ਉਪਰਾਲਾ ਇਹ ਵੀ ਕੋਸ਼ਿਸ਼ ਕੀਤੀ ਹੈ ਇੱਥੇ ਦੋ ਦਿਨ ਵਾਲੇ ਓਪਰੇਸ਼ਨ ਵੀ ਮੈਂ ਸ਼ੁਰੂ ਕੀਤੇ ਉਹਦੇ ਵਿੱਚ ਹਲੇ ਪਿੱਤੇ ਦੇ ਓਪਰੇਸ਼ਨ ਦੇ ਅਪੈਂਡਿਕਸ ਦੇ ਓਪਰੇਸ਼ਨ ਕਰ ਰਹੇ ਛੋਟੀਆਂ ਮੋਟੀਆਂ ਗੰਢਾਂ ਇਹ ਚੀਜ਼ਾਂ ਜੋ ਆਪਣਾ ਡਿਪਾਰਟਮੈਂਟ ਦੇ ਰਿਹਾ ਸਰਵਿਸਿਜ਼ ਜਿਸ ਤਰ੍ਹਾਂ ਮੰਨ ਲਓ ਤੁਸੀਂ ਕਹਿ ਰਹੇ ਹੋ ਪਿੱਤੇ ਦਾ ਓਪਰੇਸ਼ਨ ਹੈ ਜਾਂ ਜਿਹੜੇ ਛੋਟੀਆਂ ਮੋਟੀਆਂ ਗੰਢਾਂ ਇਹ ਚੀਜ਼ਾਂ ਜੇ ਪ੍ਰਾਈਵੇਟ 'ਚ ਹੋਣ ਤਾਂ
ਕਾਮਨਲੀ ਪ੍ਰੋਬਲਮ ਜਿਹੜੇ ਸਾਡੇ ਜਿਹੜੇ ਲੋਕ ਨੇ ਉਹ ਫੇਸ ਕਰਦੇ ਨੇ। ਉਹ ਅਗਰ ਅਸੀਂ ਪ੍ਰਾਈਵੇਟ ਸੈਟਅਪ ਜਾ ਕੇ ਦੇਖੀਏ ਤੇ ਉਹਨਾਂ ਨੇ ਐਵਰੇਜ ਦਾ 20-25 ਹਜ਼ਾਰ ਇੱਕ ਪਿੱਤੇ ਦੇ ਆਪਰੇਸ਼ਨ ਦਾ ਖਰਚਾ। ਆਈ ਥਿੰਕ ਆਮ ਬੰਦੇ ਲਈ ਸੀ ਤਾਂ ਬਹੁਤ ਪ੍ਰੋਬਲਮ ਫਿਰ। ਆਮ ਬੰਦੇ ਵਾਸਤੇ ਇਟ ਇਜ਼ ਐਨ ਇਸ਼ੂ। ਬਿਲਕੁਲ। ਤੇ ਅਸੀਂ ਉਹੀ ਆਯੁਸ਼ਮਾਨ ਭਾਰਤ ਦੇ ਅਧੀਨ ਜਿਨ੍ਹਾਂ ਦੇ ਕਾਰਡ ਬਣੇ ਨੇ ਉਹ ਫ੍ਰੀ ਦੇ ਵਿੱਚ, ਬਿਲਕੁਲ ਕੈਸ਼ਲੈਸ ਹੋ ਜਾਂਦਾ, ਕੈਸ਼ਲੈਸ ਹੋ ਜਾਂਦਾ ਜੀ, ਫ੍ਰੀ ਦੇ ਵਿੱਚ ਕਰ ਰਹੇ ਹਾਂ। ਤੇ ਆਪਰੇਸ਼ਨ ਤੋਂ ਬਾਅਦ ਵੀ ਜਿਹੜੇ ਕਾਰਡ ਖਾਣ ਵਾਲੀ ਦਵਾਈ ਵੀ 5 ਦਿਨ ਦੀ ਉਹ ਕਾਰਡ ਦੇ ਥਰੂ ਮਿਲ ਰਹੀ ਹੈ। ਵੈਸੇ ਵੀ ਮੇਰੇ ਖਿਆਲ ਜਿੰਨੀ ਦਵਾਈਆਂ ਹੁਣ ਫ੍ਰੀ ਮਿਲ ਰਹੀਆਂ, ਬਿਲਕੁਲ ਬਿਲਕੁਲ ਫ੍ਰੀ, ਤੇ ਟੈਸਟ ਵੀ ਸਾਰੇ ਫ੍ਰੀ ਹੋ ਰਹੇ, ਸਾਰੇ ਟੈਸਟ ਫ੍ਰੀ ਹੋ ਰਹੇ ਜਿਹੜੇ ਸਰਕਾਰੀ ਨੋਮੀਨਲ। ਬਿਲਕੁਲ ਬਿਲਕੁਲ ਬਿਲਕੁਲ, ਉਹ ਤਾਂ ਫਿਰ ਨੋਮੀਨਲ ਜੋ ਚੀਜ਼ਾਂ ਉਹ ਤਾਂ ਸਰਕਾਰ ਦੀਆਂ ਲੱਗਣੀਆਂ। ਤੇ ਤੁਸੀਂ ਕੀ ਦੇਖਦੇ ਹੋ ਵੀ ਤੁਹਾਡੇ ਕੋਲ ਜਿਹੜੀ ਓਪੀਡੀ ਹੈ ਡੇਲੀ, ਮਤਲਬ ਕਿੰਨੀ ਤੁਹਾਡੇ ਕੋਲ ਓਪੀਡੀ ਆਉਂਦੀ ਹੈ ਇਹ ਸਰਜਰੀ? ਓਵਰਆਲ ਸਰਜਰੀ ਦੀ ਓਪੀਡੀ ਹਮੇਸ਼ਾ ਬਾਕੀ ਹਸਪੀਟਲ ਨੈਚੁਰਲ ਘੱਟ ਹੁੰਦੀ ਹੈ, ਘੱਟ ਹੈ, ਠੀਕ ਹੈ ਨਾ। ਸਾਡੀ ਸਰਜਰੀ ਦੀ ਓਪੀਡੀ ਨਾ ਸੀਜ਼ਨ ਵਾਈਜ਼, ਬਿਲਕੁਲ ਆਪਣੇ ਕੀ ਉਹਨਾਂ ਦਾ ਫਿਰ ਆਪਣੇ ਜਿਹੜਾ ਸਿਸਟਮ ਹੈਗਾ, ਮੈਂ ਕਹਿੰਦਾ ਸਿਹਤ ਵਿਭਾਗ ਹੈ ਜਿਹੜਾ, ਉਸ ਦੇ ਪ੍ਰਤੀ ਕੀ ਤੁਸੀਂ ਫੀਲ ਕੀਤਾ ਉਹਨਾਂ ਦਾ, ਕੀ ਮਤਲਬ ਆਪਾਂ ਕਹਿ ਸਕੀਏ ਫੀਡਬੈਕ ਕੀ ਉਹਨਾਂ ਦੀ? ਜਿਹੜੇ ਹੁਣ ਮਰੀਜ਼ ਨੂੰ ਬਾਹਰੋਂ ਪ੍ਰਾਈਵੇਟ ਹਸਪਤਾਲ 3-4 ਜਗ੍ਹਾ ਕੋਮਾ ਆਇਆ, ਉਹਨੂੰ ਖਰਚਾ ਅਗਰ 20-25-30 ਹਜ਼ਾਰ ਸੁਣਾਇਆ ਜਾ ਰਿਹਾ ਇੱਕ ਪਲੇਟ ਦਾ, ਤੇ ਉਹਦਾ ਇੱਥੇ ਫ੍ਰੀ 'ਚ ਕੰਮ ਹੋ ਜਾਵੇ, ਬਿਲਕੁਲ, ਤੇ ਸਭ ਕੁਛ ਠੀਕ ਹੋਵੇ, ਮਰੀਜ਼ ਦੂਜੇ ਤੀਜੇ ਦਿਨ ਠੀਕ ਹੋ ਕੇ ਘਰ ਚੱਲ ਜਾਵੇ, ਅਗਲਾ ਤਾਂ ਦਵਾਵਾਂ ਦੇ ਕੇ, ਬਿਲਕੁਲ ਜੀ ਬਿਲਕੁਲ। ਤੇ ਉਸ ਪੱਖੋਂ ਦੇਖਿਆ ਜਾਵੇ ਤੇ ਸਾਡਾ ਸਿਹਤ ਵਿਭਾਗ, ਅਸੀਂ ਸਾਰਿਆਂ ਦਾ ਬਹੁਤ ਅੱਛਾ ਸੇਵਾ ਦੇ ਰਿਹਾ ਹੈਗਾ, ਬਹੁਤ ਅੱਛਾ। ਤੁਸੀਂ ਜਲਾਲਾਬਾਦ ਨੂੰ ਬਹੁਤ ਅੱਛਾ ਇੱਕ ਸੇਧ ਦੇ ਰਹੇ ਹੋ ਸਿਹਤ ਸੇਵਾ ਵਿੱਚ, ਬਹੁਤ ਬਹੁਤ ਧੰਨਵਾਦ ਡਾਕਟਰ ਉਪਲ, ਥੈਂਕ ਯੂ। ਡਾਕਟਰ ਕਲਪਨਾ, ਤੁਸੀਂ ਇੱਥੇ ਜਲਾਲਾਬਾਦ ਸਿਵਲ ਹੋਸਪਿਟਲ ਦੇ ਵਿੱਚ ਐਜ਼ ਏ ਹੋਮਿਓਪੈਥਿਕ ਮੈਡੀਕਲ ਆਫਿਸਰ ਹੋ, ਅਤੇ ਅਸੀਂ ਜਾਣਨਾ ਚਾਹੁੰਦੇ ਹਾਂ ਵੀ ਤੁਹਾਡਾ ਜਿਹੜਾ ਪਿਛਲੇ 3-4 ਮਹੀਨਿਆਂ ਦੇ ਵਿੱਚ ਜਿਹੜਾ ਐਕਸਪੀਰੀਅੰਸ ਹੈ, ਤੁਸੀਂ ਇੱਥੇ ਲੋਕਾਂ ਨੂੰ ਟ੍ਰੀਟ ਕਰੇ ਹੋ, ਤੁਹਾਡੇ ਕੋਲ ਲੋਕ ਆਉਂਦੇ ਹੈ, ਕਿਸ ਤਰ੍ਹਾਂ ਦਾ ਤੁਹਾਡਾ ਜਿਹੜਾ ਐਕਸਪੀਰੀਅੰਸ ਕਿਸ ਤਰ੍ਹਾਂ ਰਿਹਾ, ਵੀ ਕੀ ਤੁਹਾਨੂੰ ਲੱਗਦਾ ਕੁਛ ਲੋਕਾਂ ਦੇ ਚੇਂਜ ਆਇਆ ਹੋਵੇ, ਕੋਈ ਹੈਲਥ ਸਰਵਿਸਿਜ਼ ਦੇ ਵਿੱਚ ਚੇਂਜ ਆਇਆ ਹੋਵੇ, ਆਪਾਂ ਲੋਕਾਂ ਨੂੰ ਬੈਟਰ ਟ੍ਰੀਟ ਕਰ ਰਹੇ ਹਾਂ, ਔਰ ਲੋਕਾਂ ਦਾ ਕੀ ਫੀਡਬੈਕ ਹੈਗੀ, ਇਸ ਬਾਰੇ ਕੀ ਕਹਿਣਾ ਚਾਹੋਗੇ? ਬਿਲਕੁਲ ਬਿਲਕੁਲ ਜੀ ਜੀ ਬਿਲਕੁਲ, ਹਾਂਜੀ ਹਾਂਜੀ, ਜ਼ਿਆਦਾ ਵਧੀਆ ਆਪਣੇ ਤੋਂ, ਬਿਲਕੁਲ ਠੀਕ ਹੈ। ਨਹੀਂ, ਐਕਸਪੈਕਟ ਕਰਨਾ ਹੀ ਤਾਂ ਚੇਂਜ ਹੈ, ਕਿਉਂਕਿ ਦੇਖੋ ਆਪਾਂ ਐਕਸਪੈਕਟ ਉਹਦੇ ਕੋਲੋਂ ਕਰਾਂਗੇ ਜਿਹਦੇ ਕੋਲੋਂ ਆਸ ਹੋਊਗੀ, ਅਤੇ ਜਿਹਦੇ ਕੋਲੋਂ ਆਸ ਹੀ ਨਹੀਂ ਉੱਥੇ ਤਾਂ ਬੰਦਾ ਐਕਸਪੈਕਟ ਹੀ ਨਹੀਂ ਕਰਦਾ। ਹੁਣ ਸਾਡੇ ਕੋਲੋਂ ਐਕਸਪੈਕਟ ਕਰ ਰਿਹਾ ਪੇਸ਼ੈਂਟ, ਇਹਦਾ ਮਤਲਬ ਇਹ ਗੁੱਡ ਸਾਈਨ ਹੈ ਇੱਕ, ਵੀ ਸਾਡੇ ਕੋਲੋਂ ਉਹ ਪ੍ਰਾਈਵੇਟ ਨੂੰ ਨਹੀਂ ਪ੍ਰੈਫਰ ਕਰ ਰਹੇ, ਹੁਣ ਆਪਾਂ ਨੂੰ ਸਰਕਾਰੀ ਨੂੰ ਪ੍ਰੈਫਰ ਕਰ ਰਹੇ ਹੈ। ਅਤੇ ਤੁਹਾਡੇ ਕੋਲ ਕਿੰਨੀ ਕੁ ਓਪੀਡੀ ਆ ਜਾਂਦੀ ਹੈ? 30-35 ਡੇਲੀ ਆ ਜਾਂਦੀ ਹੈ। ਔਰ ਮੋਸਟਲੀ ਤੁਹਾਡੇ ਕੋਲ ਕਿਸ ਤਰ੍ਹਾਂ ਦੇ ਪੇਸ਼ੈਂਟ ਆਉਂਦੇ ਆ, ਮਤਲਬ ਤੁਸੀਂ ਦੇਖਦੇ ਹੋ ਵੀ ਤੁਹਾਨੂੰ ਕਲਾਸੀਫਿਕੇਸ਼ਨ ਕਰੀਏ ਆਪਾਂ, ਸਕਿਨ ਦੇ ਜ਼ਿਆਦਾ ਆਉਂਦੇ ਆ ਜਾਂ ਕ੍ਰੋਨਿਕ ਡਿਜ਼ੀਜ਼ ਜ਼ਿਆਦਾ ਹੁੰਦੇ ਆ, ਕਿਸ ਤਰ੍ਹਾਂ ਦੇ ਤੁਸੀਂ ਪੇਸ਼ੈਂਟ ਦੇਖਦੇ ਜ਼ਿਆਦਾ? ਨਹੀਂ ਹੈਗੇ, ਲਾਈਫ ਲੌਂਗ ਖਾਣੀ ਪਏਗੀ ਉਸ ਰਿਗਾਰਡਿੰਗ ਪੇਸ਼ੈਂਟ ਆਪਣੇ ਕੋਲ ਜ਼ਿਆਦਾ ਹੁੰਦੇ।
ਉਹ ਜ਼ਿਆਦਾ ਆਉਂਦੇ ਤੁਸੀਂ ਬਿਲਕੁਲ ਹਾਂਜੀ ਜਾਂ ਜਿੱਥੇ ਸਰਜਰੀ ਖਲ ਰਹਿ ਜਾਂਦਾ ਓਨਲੀ ਸਰਜਰੀ ਆਪਸ਼ਨ ਠੀਕ ਹੈ ਠੀਕ ਹੈ ਉੱਥੇ ਰਹਿ ਜਾਂਦਾ ਕਿ ਸਰਜਰੀ ਆਪਸ਼ਨ ਹੈ ਬਟ ਉਹ ਪ੍ਰੈਫਰ ਕਰਦੇ ਨੇ ਕਿ ਆਪਾਂ ਸਰਜਰੀ ਨਾ ਕਰਾਈਏ ਤਾਂ ਆਪਾਂ ਹੋਮੋਪੈਥਿਕ ਮੈਡੀਸਨ ਨਾਲ ਠੀਕ ਹੋਈਏ ਠੀਕ ਹੈ ਪੱਥਰੀਆਂ ਦੇ ਕੇਸ ਹਾਂ ਪੱਥਰੀਆਂ ਦੇ ਹੋ ਗਏ ਆਰਥਰਾਈਟਿਸ ਥਾਇਰਾਇਡ ਹੋ ਗਿਆ ਡਾਇਬੀਟੀਜ਼ ਹਾਈਪਰਟੈਂਸ਼ਨ ਇਹ ਚੀਜ਼ਾਂ ਕਿ ਜਿਹੜੀ ਆਪਾਂ ਕਿਉਰ ਨਹੀਂ ਕਰ ਸਕਦੇ ਠੀਕ ਹੈ ਇਹ ਤੁਹਾਡੇ ਕੋਲ ਆਉਂਦੇ ਇਸ ਤਰ੍ਹਾਂ ਦੇ ਪੇਸ਼ੈਂਟ ਮੈਕਸਿਮਮ ਆਉਂਦੇ ਹਾਂ ਸਕਿਨ ਤੇ ਮੋਸਟਲੀ ਇਹਨਾਂ ਨੂੰ ਕਿੰਨਾ ਟਾਈਮ ਲੱਗਦਾ 3 ਮਹੀਨੇ 6 ਮਹੀਨੇ ਜਾਂ ਸਾਲ ਕਿੰਨਾ ਤੁਸੀਂ ਡਿਪੈਂਡ ਕਰਦਾ ਪੇਸ਼ੈਂਟ ਤੇ ਬਿਲਕੁਲ ਹਾਂਜੀ ਡਿਪੈਂਡ ਕਰਦਾ ਕਿੰਨਾ ਲੇਟ ਆਇਆ ਕਿੰਨਾ ਲੇਟ ਆਇਆ ਬਿਲਕੁਲ ਅਗਰ ਜੇ ਪੇਸ਼ੈਂਟ ਐਕਿਊਟ ਫੇਸ ਦਾ ਹੋਏਗਾ ਜੇ ਉਹ ਖਾਂਸੀ ਜ਼ੁਕਾਮ ਹੈ ਖਾਂਸੀ ਜ਼ੁਕਾਮ ਲਈ ਆਪਾਂ ਨੂੰ 2 ਜਾਂ 3 ਦਿਨ ਮੈਕਸਿਮਮ ਠੀਕ ਹੋ ਜਾਂਦਾ ਠੀਕ ਹੋ ਜੀ ਬਿਲਕੁਲ ਠੀਕ ਹੈ ਆਰਥਰਾਈਟਿਸ ਦਾ ਪੇਸ਼ੈਂਟ 10 ਸਾਲ ਲੰਬੀ ਬਿਮਾਰੀ ਕਰਕੇ ਆਏਗਾ ਤਾਂ ਆਬਵੀਅਸ ਕਿ ਨੈਚੁਰਲੀ ਟਾਈਮ ਜ਼ਿਆਦਾ ਲੱਗੇਗਾ ਉਹਨੂੰ ਨੈਚੁਰਲੀ ਟਾਈਮ ਜ਼ਿਆਦਾ ਲੱਗੇਗਾ ਤੇ ਇੱਕ ਚੀਜ਼ ਹੋਰ ਜਿਹੜੇ ਜਦੋਂ ਪੇਸ਼ੈਂਟ ਤੁਹਾਡੇ ਕੋਲ ਠੀਕ ਹੋ ਜਾਂਦਾ ਹੈ ਤੇ ਕੀ ਤੁਸੀਂ ਉਹਨਾਂ ਦਾ ਫੀਡਬੈਕ ਕਿਸ ਤਰ੍ਹਾਂ ਦੇਖਦੇ ਹੋ ਕੀ ਰਿਐਕਸ਼ਨ ਹੁੰਦਾ ਪੇਸ਼ੈਂਟ ਦਾ ਪੇਸ਼ੈਂਟ ਠੀਕ ਹੋ ਜਾਂਦਾ ਹੈ ਉਹ ਤੋਂ ਡਾਕਟਰ ਕੋਲੇ ਆਉਂਦਾ ਹੀ ਨਹੀਂ ਜੀ ਉਹ ਆਪ ਹੀ ਕਹਿੰਦੇ ਕਿ ਹੁਣ ਮੈਂ ਓਕੇ ਹੈ ਕਿ ਕਦੇ ਵੀ ਤੁਸੀਂ ਇਹ ਦੇਖਿਆ ਹੋਵੇ ਕਿ ਜਦੋਂ ਬਿਮਾਰ ਹੁੰਦਾ ਪੇਸ਼ੈਂਟ ਉਦੋਂ ਹੀ ਉਹ ਡਾਕਟਰ ਦੀ ਕਹਿੰਦਾ ਕਿ ਹਾਂ ਦੇਖੋ ਜਿਵੇਂ ਮੰਨ ਲਓ ਮੈਂ ਤੁਹਾਡੇ ਕੋਲ ਆਇਆ ਹੌਲੀ ਹੌਲੀ ਮੈਨੂੰ ਲੱਗ ਰਿਹਾ ਮੈਂ ਠੀਕ ਹੋ ਰਿਹਾ ਮੈਂ ਕਵਰਿੰਗ ਤੁਹਾਨੂੰ ਹੀ ਪਤਾ ਹੈ ਪੇਸ਼ੈਂਟ ਮੇਰਾ ਕਵਰ ਹੋ ਰਿਹਾ ਤੇ ਉਸ ਦੀ ਜਿਹੜੀ ਆਪਣੇ ਪ੍ਰਤੀ ਜਿਹੜੇ ਆਪਣੇ ਸਿਸਟਮ ਦੇ ਪ੍ਰਤੀ ਜਿਹੜੀ ਹੈ ਮੈਂ ਕਹਿੰਦਾ ਇੱਕ ਭਰੋਸਾ ਜਾਗਦਾ ਪੇਸ਼ੈਂਟ ਦੇ ਵਿੱਚ ਉਹ ਤਾਂ ਤੁਸੀਂ ਮਹਿਸੂਸ ਕੀਤਾ ਹੋਣਾ ਕਿਉਂਕਿ ਜਿਹੜੀ ਆਪਣੀ ਓਪੀਡੀ ਵਧ ਰਹੀ ਹੈ ਹੋਰ ਵਧ ਰਹੀ ਹੈ ਇਹ ਜ਼ਾਹਰ ਕਰ ਰਿਹਾ ਵੀ ਸਾਡਾ ਸਿਸਟਮ ਤੇ ਲੋਕਾਂ ਦਾ ਭਰੋਸਾ ਅੱਗੇ ਨਾਲੋਂ ਜ਼ਿਆਦਾ ਵਧ ਰਿਹਾ ਕਿਉਂਕਿ ਟੈਸਟ ਫ੍ਰੀ ਹੋ ਰਹੀ ਹੈ ਮੇਰੇ ਖਿਆਲ ਮੈਡੀਸਨ ਫ੍ਰੀ ਹੈਗੀ ਹੈ ਤੇ ਇਸ ਨਾਲ ਕੁਝ ਫਰਕ ਪੈਂਦਾ ਗੁੱਡ ਮੈਂ ਇਹੀ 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 ਜਿਹੜੀ ਅਸਲੀ ਜਿਹੜਾ ਬਦਲਾਅ ਆਹੀ ਹੈਗਾ ਵੀ ਇੱਕ ਸਿਸਟਮ ਤੇ ਭਰੋਸਾ ਪੈਦਾ ਕਰਨਾ ਬਿਲਕੁਲ ਓਪੀਡੀ ਇਨਕਰੀਜ਼ ਹੋ ਰਹੀ ਆਪਣੀ ਹੋਮਪੈਥੀ ਦੀ ਡੇ ਬਾਈ ਡੇ ਲੋਕਾਂ ਨੂੰ ਪਤਾ ਲੱਗਦਾ ਵੀ ਹੁਣ ਵਾਟ ਇਜ਼ ਹੋਮਪੈਥੀ ਪਹਿਲਾਂ ਦੇ ਸੋਚਦੇ ਸੀ ਲੌਂਗ ਟਰਮ ਹੈ ਵੀ 3 ਮਹੀਨੇ 6 ਮਹੀਨੇ ਬਾਅਦ ਅਸਰ ਹੋਗਾ ਇਹਦਾ ਕੁਝ ਨਹੀਂ ਹੁੰਦਾ ਮਤਲਬ ਜਿਹੜੇ ਇਸ ਤਰ੍ਹਾਂ ਦੇ ਮਿਸਕਨਸੈਪਸ਼ਨਸ ਹੀ ਆਉਣ ਦੂਰ ਹੋ ਗਈਆਂ ਬਿਲਕੁਲ ਠੀਕ ਹੈ ਹੁਣ ਆਪਾਂ ਵੀ ਐਕਿਊਟ ਤੇ ਕ੍ਰੋਨਿਕ ਦੋਨਾਂ ਵਿੱਚ ਆਪਣੇ ਕੰਮ ਕਰਦੀ ਹੈ ਗੁੱਡ ਕ੍ਰੋਨਿਕ ਵਿੱਚ ਹੀ ਕੰਮ ਨਹੀਂ ਕਰਦੀ ਐਕਿਊਟ ਫੇਸ ਵਿੱਚ ਉਨਾ ਹੀ ਕੰਮ ਕਰਦੀ ਹੈ ਬੱਚਿਆਂ ਸੋ ਦੇ ਬਜ਼ੁਰਗਾਂ ਸੋ ਇਹਨਾਂ ਨੂੰ ਲੈਣੀ ਵੀ ਈਜ਼ੀ ਹੈ ਠੀਕ ਹੈ ਓਕੇ ਕਹਿੰਦੇ ਜਿਵੇਂ ਕੋਵਿਡ ਜੀ ਆਪਾਂ ਨੂੰ ਐਜ਼ ਅ ਆਪਣੀ ਪ੍ਰੀਵੈਂਟਿਵ ਮੈਡੀਸਨ ਦਿੱਤੀ ਗਈ ਹੈ ਠੀਕ ਹੈ ਚਲੋ ਐਨੀਵੇ ਥੈਂਕ ਯੂ ਤੁਹਾਡੇ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਲੋਕਾਂ ਦਾ ਟ੍ਰੀਟ ਕਰ ਰਹੇ ਹੋ ਤੇ ਅਸੀਂ ਚਾਹੁੰਦੇ ਹਾਂ ਵੀ ਸਾਡਾ ਜਿਹੜਾ ਜਲਾਲਾਬਾਦ ਹਸਪੀਟਲ ਹੈ ਇਹ ਇਸੇ ਤਰ੍ਹਾਂ ਲੋਕਾਂ